हेलो जी, सत श्री अकाल जी। मैं अमनदीप कौर, पंजाबी कुकिंग एंड पंजाबी कल्चर भी थोड़ा स्वागत करती हूँ। शाम का टाइम है जी। जिंदे भी ला ली पै गया ठंडा हो जाएगा। दवा के ले गिलास पीनी करी भज गया भज गया। दबे बात है उसने सा तो हूं भी आना चाहिए। हूं पैज नहीं लड़ाई देखी
हूं ठंडा फर्श सोना लगे करेगा देखी देखी गोगी की क्या है गरसली गोगी की जय गोगी की जय तेरी मम्मी की जय तेरे पापे की छुट्टी ओ बुआ आ रही है कुंडा लाते हैं बुआ आ रही तेरी देख बाज आ रही है किसे घर वड़ गई आंदी आंदी हां हां मम्मी आ रही ना आवाज देखे जाके लब भी लियाओ जे तू मासी के लड़ रहे था जद मासी परा हो जा क्यों परा करते हो जा उरे नहीं हैगा बाबा गली में चाय पी ले आ जा ले जा ले जा जा अब तो मैंने मार दी भोपा दी है मथे वाला मार दी किसी के लेकिन डरती डरती बैठ रही है पर्स पुर्स चक ले सारा कुछ फोन फोन बाय हूं नहीं देखती पिछे नू गड्डी दे घर है ओहो कौन कौन ओ मेरी अच्छा मम्मी किसकी है हाँ ओए तो जाना नहीं अपने घर उरी सोना है चल फिर कुंडा ला लिए चल ला लो फिर ला लो गेंद उरी खड़ी है हैं फूल लाने गए हैं हाँ।
ਸੈਲ ਆਪੇ ਸਮੈਲ ਆ ਨਾ ਸ਼ੈਮ ਕੋਲ ਬੜੀ ਸੈਲ ਆ ਰਹੀ ਸੀ तू तो साढ़े नाल चली फिर चमारू नू अज चलूंगा तू क्यों मेरे नाल नहीं जांदा छोटे वीरे नू छड्ड जो इत्थे ही रह जाइए तेरी मम्मी ने पूछ रोटी दे दोगी सानू फिर सानू रोटी कौन दूगा जे मासी ने भी ना दई पूछी मासी ने कहते मासी रोटी दे देंगे दीदी नू पुछी कह रही मेरे रोटी पक दी इन्नी तंग कर लिया कर मैं बोल बोल के थकिया मैं मासी दे पानी मारे जोगा भी ले पानी हमें भी थक गए बोल बोल के कला आलू बनाया क्या बनाया कल्ले आलू आलू खिलाने तेन तेरी अज आलू खा के सो जी अरे मम्मी दे आलू बना ले दंदी मारे खा लै आलू उपर पानी पी ली दंदी मारे खा लै आलू उपर पानी पी ली आलू हूं पानी गला आलू खाएगा हूं किने किस तरह मारे करा दे दिमाग खराब कर अरजे आ गया ना तेरी पंबीरी भुला देनी उधम तेरा बीरा है उधम हाँ ओए ऐनी बोले कर दे चल चल टिकटू टिकटू उधर नु घूम जा हाँ तू तो दब हो जूंगा ओटी निकल जाओगी तेरी काउंट चिड़ी उड़ कर लो बैठ के शाम का टाइम है जी साढ़े छे हो गए होने तो मैं हो गई सी बीमार है ना थोनू पता है तो हजे भी मैं प्रोपर ठीक नहीं हैगी है ना मैं अपने नानके आई हुई सी पहला पेके गई तो पेके है ना दो दिन ठीक रही तीजे दिन उत्थे लूज मोशन लग गए मैनू तो बुखार चढ़ गया सीगा है ना उत्थे दवाई वगैरह ली थोड़ी ठीक हो गई फर्क पै गया नानके आ गए असी है ना परसों असी नानके आ गए सीगे परसों आ गए नानके है ना फिर ज़्यादा हो गई मैं फिर उत्थे मामा जी ने दवाई दवाती सीगी मैनू दवाई दवाई है ना वो डॉक्टर की दवाई लेके तो मैं घूमन लग गई है ना चक्कर आन मैनू बुरा बुरा हाल मेरे सुग मामा जी ने हसन कहते आ घूम आई कहते देख लो ये हाल सारे मैंने मखोल करना है ना भी तो बस हूँ गई यही होया पाया है ना सारे ना। फिर शाम को पर श्याम सिंह डॉक्टर से चली गई मैं और डॉक्टर ने ग्लूकोज वगैरह लाते बस फिर मामा जी ने कहते भी नहीं ग्लूकोज नहीं लगवाना है
ਵੀ ਐਂ ਹਨਾ ਫਿਰ ਨਾ ਦੂਜੇ ਦਿਨ ਸਵੇਰੇ ਮੇਰੀ ਕੋਡੀ ਦਿਖਾਈ ਹਨਾ ਉੱਥੇ ਭੋਗਲਾਂ 'ਚ ਮਾਮਾ ਜੀ ਦਿਖਾ ਕੇ ਲੈ ਕੇ ਆਏ ਉਹ ਆਂਟੀ ਕਹਿੰਦੇ ਵੀ ਕੋਡੀ ਗਿਰੀ ਹੋਈ ਹੈ ਪਹਿਲਾਂ ਕਹਿੰਦੇ ਸੀਗੇ ਹੋ ਸਕਦਾ ਧਾਰ ਹੋਈ ਹੋਵੇ ਹਨਾ ਕਿਉਂਕਿ ਮੇਰਾ ਕੱਚਾ ਦਿਲ ਵੀ ਹੋ ਰਿਹਾ ਸੀਗਾ ਅਤੇ ਫਿਰ ਉਹ ਕਹਿੰਦੇ ਵੀ ਕੋਡੀ ਹੋਈ ਹੋਈ ਹੈ ਚਲੋ ਮੇਰੀ ਕੋਡੀ ਚੁਕਾ ਤੀ ਮੈਨੂੰ ਕੁਛ ਹੱਦ ਤੱਕ ਫਰਕ ਪੈ ਗਿਆ ਹਨਾ ਖਿਚੜੀ ਵੀ ਖਾ ਲਈ ਖਿਚੜੀ ਖੱਪ ਗਈ ਹਨਾ ਬ੍ਰੈਡ ਸਗੋਂ ਮਾਮਾ ਜੀ ਨੇ ਸਬਜ਼ੀ ਵਿੱਚ ਚੋਰ ਕੇ ਮੈਨੂੰ ਬ੍ਰੈਡ ਦਿੱਤੀ ਹਨਾ ਕਹਿੰਦੇ ਖਾ ਇਹਨੂੰ ਫਿਰ ਮੰਮੀ ਕੱਲ੍ਹ ਚਲੇ ਗਏ ਸੀਗੇ ਮੰਮੀ ਕਹਿੰਦੇ ਵੀ ਚੱਲ ਤੂੰ ਦੇਖ ਲੈ ਹਨਾ ਮਾਮਾ ਜੀ ਕਹਿੰਦੇ ਵੀ ਇੱਥੇ ਛੱਡ ਜਾ ਵੀ ਉੱਥੋਂ ਲਿਆਉਣੀ ਔਖੀ ਹੋ ਜਾਣੀ ਹਨਾ ਫਿਰ ਕੱਲ੍ਹ ਫਿਰ ਮਾਮਾ ਜੀ ਅੱਜ ਕੱਲ੍ਹ ਤਾਂ ਕੋਡੀ ਚੁਕਾ ਕੇ ਹਨਾ ਫਿਰ ਮੈਂ ਰਹਿ ਗਈ ਸੀਗੀ ਕੱਲ੍ਹ ਸ਼ਾਮ ਨੂੰ ਖਿਚੜੀ ਖਾਧੀ ਸੀਗੀ ਮੈਂ ਖੱਪ ਗਈ ਸੀਗੀ ਹਨਾ ਮੇਰੇ ਅਤੇ ਫਿਰ ਅੱਜ ਸਵੇਰੇ ਫਿਰ ਹਨਾ ਕੋਡੀ ਚੁਕਾ ਕੇ ਲਿਆ ਸਗੋਂ ਸਰਦਾਰ ਜੀ ਬੁਲਾ ਲਏ ਸੀਗੇ ਹਨਾ ਕੱਲ੍ਹ ਸ਼ਾਮ ਨੂੰ ਵੀ ਆ ਜਾਓ ਹਨਾ ਫਿਰ ਭਾਈ ਉਦਮ ਨਾ ਆਵੇ ਕਹਿੰਦਾ ਮੈਂ ਤਾਂ ਨਹੀਂ ਜਾਂਦਾ ਮੰਮਾ ਤੇਰੇ ਨਾਲ ਕਹਿੰਦਾ ਮੇਰੇ ਤਾਂ ਜੀ ਲੱਗ ਗਿਆ ਇੱਥੇ ਹਨਾ ਚਲੋ ਜੀ 9 ਵੱਜ ਗਏ ਹਨਾ ਮੈਂ ਸਰਦਾਰ ਜੀ ਨੇ ਜਦੋਂ ਤੁਸੀਂ ਰਹਿ ਜਾਓ ਕਹਿੰਦੇ ਮੇਰੀ ਦਵਾਈ ਨਹੀਂ ਹੈਗੀ ਆਉਣ ਨੂੰ ਇਹਨਾਂ ਦਾ ਵੀ ਦਿਲ ਨਾ ਕਰੇ ਹਨਾ ਫਿਰ ਚਲੋ ਭਾਈ ਆ ਗਏ ਸਵੇਰੇ ਫਿਰ ਹਨਾ ਉਦੋਂ ਕਹੇ ਮੈਂ ਨਹੀਂ ਜਾਂਦਾ ਸਾਨੂੰ 11 ਵੱਜ ਗਏ ਫਿਰ ਸਰਦਾਰ ਜੀ ਲੈ ਕੇ ਆਏ ਹਨਾ ਫਿਰ ਸਰਕਾਰੀ ਹੋਸਪਿਟਲ 'ਚ ਗਏ ਡਾਕਟਰ ਨੇ ਹਨਾ ਪਹਿਲਾਂ ਤਾਂ ਇੰਨੀ ਭੀੜ ਫਿਰ ਉਸ ਤੋਂ ਬਾਅਦ 'ਚ ਡਾਕਟਰਾਂ ਦਾ ਕੋਈ ਉਹ ਹੋ ਗਿਆ ਸੀਗਾ ਨਾ ਡਾਕਟਰ ਫਿਰ ਚਲੇ ਗਏ ਸਾਰੇ ਜਣੇ ਉੱਠ ਕੇ ਡਾਕਟਰ ਫਿਰ ਅਸੀਂ ਘਰ ਆ ਗਏ ਫਿਰ ਮੇਰਾ ਉਹੀ ਹਾਲ ਫਿਰ ਮੈਂ ਪਈ ਰਹੀ ਹਨਾ ਫਿਰ ਮੰਮੀ ਨੇ ਖਿਚੜੀ ਬਣਾ ਕੇ ਦਿੱਤੀ ਲੱਸੀ ਵੀ ਹਨਾ ਕੋਈ ਫਰਕ ਨਹੀਂ ਪਿਆ ਹੈਗਾ ਹੁਣ ਸ਼ਾਮ ਦਾ ਟਾਈਮ ਹੋ ਰਿਹਾ ਹਨਾ ਹੁਣ ਫਿਰ ਆਪਾਂ ਡਾਕਟਰ ਕੋਲ ਆਏ ਸੀਗੇ ਅਤੇ ਹੁਣ ਮੈਡੀਸਨ ਲੈ ਲਈ ਅਤੇ ਉਦਮ ਜਿੱਦ ਕਰ ਰਿਹਾ ਸੀਗਾ ਵੀ ਮੇਰੇ ਵਾਸਤੇ ਨਾ ਗੇਮ ਲੈ ਕੇ ਆਇਓ ਸਰਦਾਰ ਜੀ ਗੇਮ ਲੈ ਕੇ ਆਏ ਨਾ ਅਰਮਾਨ ਕੋਲ ਖੇਡੀ ਸੀਗੀ ਇਹਨੇ ਗੇਮ ਲਿਆਏ ਕਿੰਨੇ ਕੀ ਆਈ 280 ਉਹੀ ਹੈ ਇੰਟਰਨੈਸ਼ਨਲ ਕਿਹਾ ਤਾਂ ਬਿਜ਼ਨਸ ਹੈ ਇੰਟਰਨੈਸ਼ਨਲ ਬਿਜ਼ਨਸ ਦਿਖਾਓ ਉੱਥੇ ਬੈਡਮਿੰਟਨ ਰੋਟਰੀ ਕਲੱਬ ਕੇ ਨੇੜੇ ਦਿਖਾਓ ਉੱਥੇ ਬੈਡਮਿੰਟਨ ਕ ਬੈਡਮਿੰਟਨ ਉਹ ਚਿੜੀ ਛੱਕਾ ਅੱਛਾ ਬੈਡਮਿੰਟਨ ਜੋ ਵੀ ਹੈ ਫਿਰ ਪੁੱਛਣਾ ਤਾਂ ਉਹਨਾਂ ਨੂੰ ਵੀ ਕਿਸ ਟਾਈਮ ਲਾਵਾਂ ਹੈ ਰੋਟਰੀ ਕਲੱਬ ਹੈ ਜਿੱਧਰ ਉਰੇ ਤਾਂ ਫ੍ਰੀ ਹੈ ਉਰੇ ਤਾਂ ਸਿਖਲਾਵਾਂ ਹੈ ਕਿੱਥੇ ਉਰੇ ਪਿੱਛੇ ਗਰਾਊਂਡ ਹੈ ਇੱਕ ਅੱਛਾ ਲਓ ਜੀ ਟਾਈਮ 7:45 ਹੋ ਗਿਆ ਅਤੇ ਦਵਾਈ ਵੀ ਲੈ ਲਈ ਉਦੋਂ ਵਾਸਤੇ ਆਪਣੇ ਉਹ ਵੀ ਲੈ ਲਈ ਗੇਮ ਵੀ ਲੈ ਲਈ ਪਤਾ ਨਹੀਂ ਇੰਟਰਨੈਸ਼ਨਲ ਪਤਾ ਨਹੀਂ ਕਿਆ ਹੈ ਹਨਾ ਇੰਟਰਨੈਸ਼ਨਲ ਬਿਜ਼ਨਸ ਅਤੇ ਹੁਣ ਆਪਾਂ ਚੱਲੇ ਘਰ ਨੂੰ ਕਿ ਪਹਿਲਾਂ ਨਾਰੀਅਲ ਪਾਣੀ ਲੈਣੇ ਨਾਰੀਅਲ ਤੇ ਹੁਣ ਚੱਲੀਏ ਜੀ ਆਪਾਂ ਘਰ ਨੂੰ ਹਨਾ ਘਰ ਜਾ ਕੇ ਫਿਰ ਚੱਲ ਜੇ ਰਸਤੇ ਵਿੱਚ ਵਗੈਰਾ ਖਾ ਲਾਂਗੇ ਕਿਆ ਬੜੀ ਤੇਜ਼ ਸਪੀਡਾਂ ਚੱਕੀ ਵੀ ਦੀ ਨਿਕੜਦਾ ਨਹੀਂ ਗੱਡੀ ਵਾਲਾ ਉਹਨੇ ਵੀ ਇੱਧਰ ਨੂੰ ਆਉਣਾ ਹੋਣਾ ਫਿਰ ਅੱਗੇ ਨੂੰ ਹੈਗੀ ਹੈ ਨਾ ਜਗ੍ਹਾ ਅੱਗੇ ਨੂੰ ਨਿਕਲ ਜੂਗੀ ਆਪਣੀ ਅੱਗੇ ਨੂੰ ਕੱਢ ਲਓ ਹੋਰ ਜ਼ਰੂਰੀ ਅਗਲੀ ਸੜਕ ਨੂੰ ਹਾਂ ਚੱਲ ਫਿਰ ਹੋਰ ਕੀ ਉਦਮ ਕੀ ਕਾਪੀਆਂ ਕਿਤਾਬਾਂ ਕੀ ਵੀ ਆ ਗਈ ਲਿਸਟ ਵੀ ਜਾਣਾ ਜਦ ਕਾ ਖੜੇ ਆ ਹਾਂ ਸਾਰੇ ਕੇ ਪੇਰੈਂਟਸ ਆ ਰਹੇ ਆ ਕਾਪੀਆਂ ਕਿਤਾਬਾਂ ਲੈਣ ਆ ਗਈ ਲਿਸਟ ਲਿਸਟ ਤਾਂ ਆਈ ਵੀ ਹੈ ਹਾਂ ਹਜੇ ਰਿਜ਼ਲਟ ਨਹੀਂ ਆਇਆ ਪਰ ਲਿਸਟ ਆ ਗਈ ਸਾਰੇ ਬੱਚੇ ਦੀ ਉਹ ਉੱਥੇ ਨੂੰ ਕੱਢ ਲਓ ਅੱਗੇ ਨੂੰ ਹੁਣ ਆ ਭੀੜ ਭੜੱਕੇ ਜੇ ਮੈਨੂੰ ਕੱਲ੍ਹ ਨੂੰ ਹੁਣ ਕਰਨਾ ਸਗੋਂ ਸਾਡੇ ਕੱਪੜੇ ਵੀ ਉੱਥੇ ਪਏ ਨੇ ਜੋਗੀਪੁਰੇ ਬੈਗ ਬੁੱਗ ਹਨਾ ਮੰਮੀ ਕਹਿ ਰਹੀ ਸੀਗੀ ਦਵਾਈ ਲੈ ਕੇ ਆ ਜੀ ਤੂੰ ਹਨਾ ਪਰ ਫਿਰ ਮੇਰੀ ਲੱਤਾਂ ਹੀ ਦੁਖ ਰਹੀ ਸੀਗੀ ਮੈਂ ਕਿਹਾ ਮੰਮੀ ਹੁਣ ਨਹੀਂ ਆਉਣਾ ਫਿਰ ਆਊਂਗੀ ਹੁਣ ਵੀ ਨਾਲੇ ਕੱਪੜੇ ਚੱਕ ਲੈ ਜਾਂਦੇ ਹਨ ਦੇਖਦੇ ਹਾਂ ਹੁਣ 2-4 ਦਿਨਾਂ 'ਚ ਠੀਕ ਹੋ ਗਏ ਹਨਾ ਫਿਰ ਜਾਵਾਂਗੇ ਮੰਮੀ ਦਾ ਹਜੇ ਜੀ ਵੀ ਨਹੀਂ ਪੂਰਾ ਹੋਇਆ ਹੈਗਾ ਜਾ ਕੇ ਉੱਥੇ 2-3 ਦਿਨ ਤਾਂ ਮਤਲਬ ਕਿ 1 ਦਿਨ ਅਸੀਂ ਘਰੇ ਰਹੇ ਘੁੰਮਣ 'ਚ ਰਹਿ ਗਏ ਹਨਾ 2 ਦਿਨ ਤਾਂ 3 ਦਿਨ ਦਾ ਘੁੰਮਣ 'ਚ ਲੱਗ ਗਏ ਚਲੋ ਆਹ ਰਨ ਕੱਢ ਲਓ ਹਾਂਜੀ ਕਹਿਣਾ ਕੁਛ ਪੇਕਿਆਂ ਜਾ ਕੇ ਬਿਮਾਰ ਹੋ ਗਈ ਬਸ ਮੈਂ ਕਿਆ ਕਹਿਣਾ ਕੁਛ ਨਹੀਂ ਕਹਿਣਾ ਕਿਉਂ ਬਿਮਾਰ ਹੋਈ
ਕੁਮਾਰ ਹੁਣ ਮੈਨੂੰ ਕੀ ਪਤਾ ਕੀ ਹੋਈਆਂ ਹੈ ਲੈ ਉਹ ਨੇਰਾ ਜਾ ਰਿਹਾ ਨਾ ਤਾਂ ਮੈਂ ਮੈਨੂੰ ਕਹਿੰਦੇ ਤੂੰ ਕੁਛ ਖਾ ਲਿਆ ਹੋਣਾ ਮੈਂ ਕਿਹਾ ਮੈਂ ਤੁਹਾਡੇ ਨਾਲ ਕੁਛ ਖਾਇਆ ਮੈਂ ਤਾਂ ਕੁਛ ਵੀ ਨਹੀਂ ਖਾਇਆ ਬਾਹਰ ਦਾ